Hello friends, welcome to my Punjabi to English class. ਅੱਜ ਆਪਾਂ ਕਰਾਂਗੇ ਡਿਫਰੈਂਟ ਸਾਊਂਡਸ ਆਫ ਬਾਊਲ ਏ। ਇੱਕ ਵੀਡੀਓ ਦੇ ਵਿੱਚ ਆਪਾਂ ਬਾਊਲਸ ਬਾਰੇ ਦੇਖਿਆ ਸੀ ਵੀ ਬਾਊਲਸ ਹੁੰਦੇ ਕੀ ਆ, ਹੈ ਨਾ। ਉਹ ਆਪਾਂ ਨੂੰ ਸਮਝ ਲੱਗ ਗਈ ਸੀ। ਬਾਊਲਸ ਐਂਡ ਕੌਨਸੋਨੈਂਟਸ ਬਾਰੇ ਆਪਾਂ ਪੜ੍ਹਿਆ ਸੀ ਅਤੇ ਹੁਣ ਅਲੱਗ-ਅਲੱਗ ਇਹਨਾਂ ਬਾਊਲਸ ਦੇ ਆਪਾਂ ਸਾਊਂਡਸ ਕਰਾਂਗੇ, ਠੀਕ ਹੈ। ਡਿਫਰੈਂਟ ਕੀ ਹੁੰਦਾ, ਅਲੱਗ-ਅਲੱਗ ਸਾਊਂਡਸ, ਧੁਨੀਆਂ ਆਫ ਬਾਊਲ ਏ। ਬਾਊਲ ਹੁੰਦਾ ਸਵਰ, ਪੰਜਾਬੀ 'ਚ ਇਹਨੂੰ ਸਵਰ ਬੋਲਦੇ ਨੇ, ਠੀਕ ਹੈ। ਸਵਰ ਏ ਦੀਆਂ ਆਪਾਂ ਅੱਜ ਧੁਨੀਆਂ ਕਰਾਂਗੇ, ਸਾਊਂਡਸ ਕਰਾਂਗੇ, ਠੀਕ ਹੈ। ਵੀ ਕਿਹੜੀਆਂ ਕਿਹੜੀਆਂ ਸਾਊਂਡਸ ਇਹ ਤੋਂ ਨਿਕਲਦੀਆਂ ਨੇ ਅਤੇ ਵਰਡਸ ਕਿੱਦਾਂ ਕਿੱਦਾਂ ਇਹ ਤੋਂ ਕ੍ਰੀਏਟ ਹੁੰਦੇ ਨੇ। ਇਹ ਆਪਾਂ ਬਹੁਤ ਵਰਡਸ ਦੇ ਵਿੱਚ ਕਿਸੇ ਤਰ੍ਹਾਂ ਪ੍ਰੋਨਾਊਂਸ ਕਰਦੇ ਹਾਂ, ਕਿਸੇ ਵਰਡ 'ਚ ਇਹਦੀ ਆਵਾਜ਼ ਕਿਸੇ ਤਰ੍ਹਾਂ ਆਉਂਦੀ ਹੈ ਨਾ। ਜੇ ਕਈ ਵਾਰ ਅਬਾਊਟ, ਅਗੋ, ਬਹੁਤ ਵਰਡਸ ਦੇ ਵਿੱਚ ਦੀ ਸਾਊਂਡ ਹੁੰਦਾ, ਠੀਕ ਹੈ। ਨੈਕਸਟ ਆਪਣੇ ਕੋਲ ਹੈਗਾ ਏ, ਜਦੋਂ ਇਕੱਲਾ ਏ, ਠੀਕ ਹੈ। ਇਹ ਆ ਦੀ ਸਾਊਂਡ ਵੀ ਦਿੰਦਾ ਅਤੇ ਆ ਦੀ ਸਾਊਂਡ ਵੀ ਦਿੰਦਾ, ਠੀਕ ਹੈ। ਸਟ੍ਰੈਸਫੁਲੀ ਆ, ਬਾਲ, ਓਕੇ। ਬਾਬੇ ਨੂੰ ਕੰਨਾ ਵੀ ਅਤੇ ਅੱਧਕ ਵੀ ਇਹ ਵਾਲੀ ਸਾਊਂਡ ਦਿੰਦਾ। ਬਾਲ, ਗੇਂਦ। ਆਪਾਂ ਇਹਦੇ ਨਾਲ ਨਾਲ ਆਪਾਂ ਇਹ ਤਾਂ ਜਾਣ ਰਹੇ ਹਾਂਗੇ ਵੀ ਸਾਊਂਡਸ ਕਰ ਰਹੇ ਹਾਂ ਆਪਾਂ, ਅਤੇ ਨਾਲ ਨਾਲ ਆਪਾਂ ਵੋਕੈਬੂਲਰੀ ਵੀ ਰੱਖਣੀ ਹੈ, ਠੀਕ ਹੈ। ਵੋਕੈਬੂਲਰੀ ਵੀ ਆਪਾਂ ਨੂੰ ਜ਼ਰੂਰੀ ਹੈ। ਮੀਨਸ ਜਦੋਂ ਆਪਾਂ ਕੋਈ ਵਰਡ ਕਰਦੇ ਹਾਂ ਤਾਂ ਉਹਦੀ ਪੰਜਾਬੀ ਮੈਂ ਤੁਹਾਨੂੰ ਨਾਲ ਨਾਲ ਸਮਝਾਊਂਗੀ, ਅਤੇ ਤਾਂ ਜੋ ਤੁਹਾਡੀ ਪ੍ਰੈਕਟਿਸ ਹੈ ਉਹ ਨਾਲ ਨਾਲ ਹੁੰਦੀ ਰਹੇ ਵੋਕੈਬੂਲਰੀ ਦੀ। ਵੈਸੇ ਤਾਂ ਇਹ ਈਜ਼ੀ ਵਰਡਸ ਨੇ, ਬਟ ਫਿਰ ਵੀ ਕਈ ਵਾਰ ਆਪਾਂ ਨੂੰ ਕਿਸੇ ਵਰਡ ਦਾ ਮੀਨਿੰਗ ਨਹੀਂ ਪਤਾ ਹੁੰਦਾ, ਦੈਨ ਮੈਂ ਇਹਦੇ 'ਚ ਕਲੀਅਰ ਜ਼ਰੂਰ ਕਰੂੰਗੀ, ਓਕੇ। ਬਾਲ, ਗੇਂਦ, ਠੀਕ ਹੈ। ਆਲ, ਸਾਰੇ। ਆਰ, ਇੱਥੇ ਦੇਖੋ ਇਕੱਲੇ ਆੜੇ ਨੂੰ ਕੰਨੇ ਦੀ ਆਵਾਜ਼ ਆ ਰਹੀ ਹੈ। ਆਰ, ਹਨ, ਪ੍ਰੈਜ਼ੈਂਟ ਲਈ ਯੂਜ਼ ਕਰਦੇ ਹਾਂ। ਮਾਰਕ, ਮਾਰਕ, ਨਿਸ਼ਾਨ। ਫਾਲ, ਗਿਰਨਾ। ਇਹਨਾਂ ਦੇ ਵਿੱਚ ਆੜੇ ਨੂੰ ਕੰਨੇ ਦੀ ਆਵਾਜ਼ ਸੀ, ਇਹਨਾਂ ਦੇ ਵਿੱਚ ਅੱਧਕ ਦੀ ਵੀ ਸਾਊਂਡ ਆਉਂਦੀ ਆ, ਓਕੇ। ਇੱਦਾਂ ਦੇ ਜਿਹੜੇ ਵਰਡਸ ਹੁੰਦੇ ਨੇ ਉਹਨਾਂ ਦੇ ਵਿੱਚ ਏ ਵਾਲੀ ਸਾਊਂਡ ਦਿੰਦਾ ਇਹ। ਇੱਕ ਹੋਰ ਕਿਹੜੀ ਸਾਊਂਡ ਹੁੰਦੀ ਹੈ ਏ ਦੀ, ਏ, ਈੜੀ ਨੂੰ ਲਾਵੇਂ ਵਾਲੀ ਏ। ਮੇਕ, ਵੇਲ, ਮੇਕ ਕੀ ਹੁੰਦਾ, ਬਣਾਉਣਾ। ਵੇਲ, ਵੇਲ ਫਿਸ਼ ਹੁੰਦੀ ਆ। ਸਨੇਕ, ਸੱਪ। ਟੇਲ, ਟੇਲ ਕੀ ਹੁੰਦੀ ਆ, ਪੂੰਛ। ਇੱਕ ਹੁੰਦਾ TALE, ਉਹ ਵੀ ਟੇਲ ਹੁੰਦਾ, ਇਹ ਵੀ ਟੇਲ ਹੁੰਦਾ। ਇਸੇ ਸਾਊਂਡ 'ਚ ਉਹ ਕਾਊਂਟ ਹੁੰਦਾ, ਬਟ ਉਹਦਾ ਮੀਨਿੰਗ ਕੀ ਹੁੰਦਾ, ਕਹਾਣੀ। ਇਹ ਹੁੰਦਾ ਪੂੰਛ, ਉਹ ਹੁੰਦਾ ਕਹਾਣੀ। ਪਲੇਟ। ਨੈਕਸਟ ਹੈ ਏਅਰ, ਜਦੋਂ ਏਅਰ ਦੀ ਸਾਊਂਡ ਦਿੰਦਾ। ਮੋਸਟਲੀ ਇਹ ਲੌਂਗ ਸਾਊਂਡ ਹੁੰਦੀ ਹੈ, ਏ ਦੀ ਲੌਂਗ ਸਾਊਂਡ ਹੁੰਦੀ ਆ। ਇਹਦੇ ਵਿੱਚ ਕੀ ਹੁੰਦਾ ਹੈ, ਕਈ ਵਾਰ ਏ ਨਾਲ ਆਈ ਲੱਗਿਆ ਹੁੰਦਾ, ਏ ਨਾਲ ਵਾਈ ਲੱਗਿਆ ਹੁੰਦਾ, ਔਫਨ ਇੱਦਾਂ ਆਉਂਦਾ। ਅਤੇ FARE, ਫੇਅਰ, ਫੇਅਰ ਕੀ ਹੁੰਦਾ, ਕਿਰਾਇਆ। ਪਲੇਅਰ, ਪਲੇਅਰ ਖਿਡਾਰੀ। ਹੇਅਰ, ਹੇਅਰ ਹੁੰਦਾ ਵਾਲ, ਠੀਕ ਹੈ। ਇੱਕ ਹੇਅਰ ਹੁੰਦਾ HARE, ਹੈ ਨਾ। ਸਾਊਂਡ ਸੇਮ ਹੁੰਦੀ ਹੈ ਬਟ ਮੀਨਿੰਗ ਉਹਦਾ ਅਲੱਗ ਹੁੰਦਾ। ਮੀਨਿੰਗ ਕੀ ਹੁੰਦਾ ਉਹਦਾ, ਖਰਗੋਸ਼, ਓਕੇ। ਨੈਕਸਟ ਹੈ ਜੀ ਡੇਅਰ, DARE, ਡੇਅਰ, ਏਅਰ ਦੀ ਸਾਊਂਡ ਆ ਰਹੀ ਹੈ ਨਾ ਇੱਥੇ। ਨੈਕਸਟ ਹੈ ਸ਼ੇਅਰ, ਸ਼ੇਅਰ, ਸ਼ੇਅਰ ਕੀ ਕਰਨਾ ਹੁੰਦਾ, ਸਾਂਝਾ ਕਰਨਾ ਜਾਂ ਕਿਸੇ ਨਾਲ ਵੰਡਣਾ ਕੁਛ ਵੀ। ਡੇਅਰ ਹੁੰਦਾ ਹਿੰਮਤ ਕਰਨਾ। ਡੇ, ਦਿਨ। ਨੈਕਸਟ ਹੈ ਐ ਦੀ ਸਾਊਂਡ, ਜਿੱਥੇ ਏ ਦਿੰਦਾ ਐ ਦੀ ਸਾਊਂਡ ਦਿੰਦਾ ਏ। ਫੈਨ, ਇਹਨਾਂ ਵਰਡਸ ਦੇ ਵਿੱਚ ਦੇਖੋ, ਫੈਨ ਮਤਲਬ ਆੜੇ ਨੂੰ ਦਲਾਵਾਂ ਵਾਲੀ ਆਵਾਜ਼ ਆਉਂਦੀ ਹੈ, ਠੀਕ ਹੈ। ਸੈਕ, ਸੈਕ ਹੁੰਦਾ ਝੋਲਾ ਜਾਂ ਬੋਰਾ। ਟੈਨ, ਟੈਨ ਕੀ ਹੁੰਦਾ, ਟੈਨ ਹੁੰਦਾ ਟੈਨਿੰਗ ਨਹੀਂ ਕਹਿ ਦਿੰਦੇ ਆਪਾਂ, ਜਿੱਦਾਂ ਧੁੱਪ ਦੇ ਵਿੱਚ ਕਾਲਾ ਹੋਣਾ, ਉਹ ਟੈਨਿੰਗ ਹੁੰਦੀ ਆ, ਹੈ ਨਾ। ਟੈਨ, ਉਹ ਵਾਲਾ ਟੈਨ। ਹੈਟ, ਹੈਟ ਹੁੰਦੀ ਹੈ ਟੋਪੀ। ਚੈਪਟਰ, ਓਕੇ। ਐ, ਇੱਥੇ ਵੀ ਜਿਹੜੀ ਏ ਹੈ ਐ ਦੀ ਸਾਊਂਡ ਦੇ ਰਹੀ ਹੈ, ਓਕੇ। ਨੈਕਸਟ ਹੈ ਜੀ ਇੱਕ ਆਪਣੇ ਕੋਲ ਕਾਮਨ ਕਨਫਿਊਜ਼ਨ ਹੈ। ਕੀ ਕਨਫਿਊਜ਼ਨ ਹੈ, ਅਬਾਊਟ ਏ। ਇਹ ਕਨਫਿਊਜ਼ਨ ਹੁੰਦੀ ਹੈ ਵੀ ਜਿਹੜੀ ਏ ਹੈ ਉਹਨੂੰ ਆਪਾਂ ਪ੍ਰੋਨਾਊਂਸ ਕਰੀਏ ਜਾਂ ਏ ਪ੍ਰੋਨਾਊਂਸ ਕਰੀਏ।
ठीक है, ਇਹ ਕਾਮਨ ਹੈ ਸਭ 'ਚ, ਬਹੁਤ ਜ਼ਿਆਦਾਤਰ ਦੇਖਣ ਨੂੰ ਪਾਈ ਗਈ ਆ। ਜਿੱਦਾਂ ਹੈਗਾ ਹੀ ਇਜ਼ ਅ ਬॉय, ਸ਼ੀ ਇਜ਼ ਅ ਗਰਲ। ਇੱਥੇ ਇਹਨੂੰ ਆਪਾਂ ਏ ਬੋਲੀਏ ਜਾਂ ਅ ਬੋਲੀਏ, ਇਹਨੂੰ ਕਦੇ ਵੀ ਏ ਨਹੀਂ ਬੋਲਣਾ, ਠੀਕ ਹੈ, ਇਹ ਹੁੰਦਾ ਅ। ਇਹ ਯਾਦ ਰੱਖਿਓ, ਜਦੋਂ ਕਦੇ ਵੀ ਸੈਂਟੈਂਸ ਦੇ ਵਿੱਚ ਕੱਲਾ ਏ ਆਉਂਦਾ ਹੈ, ਲੈਟਰ ਏ ਆਉਂਦਾ ਹੈ, ਇਹ ਵਰਡ ਦੇ ਤੌਰ 'ਤੇ ਯੂਜ਼ ਕੀਤਾ ਗਿਆ ਇੱਥੇ, ਠੀਕ ਹੈ। ਇਹਨੂੰ ਆਪਾਂ ਪ੍ਰਨਾਊਂਸ ਕਰਨਾ ਹੈ ਅ, ਨਾਟ ਏ, ਓਕੇ। ਏ ਗਿਵਸ ਅ ਸਾਊਂਡ ਏ, ਐਲਫਾਬੈਟ ਲੈਟਰ। ਸਪੋਜ਼ ਆਪਾਂ ਐਲਫਾਬੈਟਸ ਐਲਫਾਬੈਟ ਰੀਡ ਕਰ ਰਹੇ ਹਾਂ, ਲੈਟਰਸ ਰੀਡ ਕਰ ਰਹੇ ਹਾਂ, ਦੈਨ ਆਪਾਂ ਇਹਨੂੰ ਏ ਬੋਲਾਂਗੇ। ਬਟ ਜਦੋਂ ਇਹ ਸੈਂਟੈਂਸ ਦੇ ਵਿੱਚ ਆ ਗਿਆ ਤਾਂ ਇਹਨੂੰ ਏ ਨਹੀਂ ਬੋਲਣਾ, ਅ ਬੋਲਣਾ। ਆਲਰਾਈਟ, ਏ ਨਹੀਂ ਬੋਲਣਾ, ਅ ਬੋਲਣਾ। ਹੁਣ ਜਦੋਂ ਤੁਸੀਂ ਸਪੀਕਿੰਗ ਕਰੋਗੇ, ਇੰਗਲਿਸ਼ ਸਪੀਕਿੰਗ ਕਰੋਗੇ, ਦੈਨ ਤੁਸੀਂ ਇਹਨੂੰ ਅ ਪ੍ਰਨਾਊਂਸ ਕਰੋਗੇ। I will recommend you teach these basic things to your children also. I hope this video has cleared many confusions about sound A. Thanks for watching.